लो भाई जी सारे सत श्री अकाल जी। तो अज आ टेलर लगे आ चेक करना टेलर के चला के वेखा मैं ये हैवी ड्राइवर पर दवो जो कट दे आ फड़ी मैं लैके मैं कट के लाइसेंस किन्ने दिता है दसो पहला तो घुग्गू जो पिछे भांडे खड़ा हो जाना ही ਉਹ तेरे नसीब च नहीं हैगा उधर जाने की बना लेंगे ड्राइवर बनाया करना उवें दे ट्रैक्टर धक्कड़ ही ड्राइवर भजांदा कोनी जमा भी मेरे वर्गा नहीं देखदा इन्हें गर्म करके देखना मिट्टी ला ला मेरी आई खोलिया इन्ना तोरा तीजे गेयर च होंदा वड्डे ट्रैक्टरां दा जिन्ना दूजे गेयर च भजाई ली जांदा किड्डे भाई दा मगर देखो रे कैसे जाता है हाफ नहीं पास है
ਗਰਮ ਗਰਮ ਨਹੀਂ ਹੁੰਦਾ ਠੰਡੇ ਸੁਭਾਅ ਦਾ। ਠੰਡੇ ਸੁਭਾਅ ਦਾ ਗਰਮ ਹੁੰਦਾ मीटर भी सही है। ਚੱਲ ਫੜ ਐ ਘੁਮਾ ਦੇ ਫੁੱਲ ਦੇ ਕਿਸੇ ਪਾਸੇ ਕੋਲ ਚੱਲ ਲਾਹੋ ਗਰੇ ਲਾਹੋ ਗਰੇ ਨਹੀਂ ਰੋਗਾ ਤੇ ਫਾਲੇ ਆਪਾਂ ਤੇ ਖੋਲ ਕੇ ਲਾਉਣਾ ਹੈਨਾ ਜਿਆਦੇ ਫਾਲੇ ਨਹੀਂ ਜ਼ੋਰ ਤੇ ਲਾਉਂਦਾ ਪਰ ਵਿਚਾਰੇ ਤੋਂ ਇੰਨੇ ਖਿੱਚੇ ਨਹੀਂ ਜਾਂਦੇ एक बूथ तेल का नहीं पीता मेरे को। ਇੰਨਾ ਪਾਤਾ ਚਲਾ ਕੇ ਵੇਖਨੇ ਆਪਾਂ ਟਾਈਮ ਦੇਖੀ ਕਿੰਨਾ ਹੋਇਆ ਸੁਖਮਣਾ रात दे पौने 9 9 5:45 ਹੋ ਗਏ ਨੇ ਚੱਲ ਬਈ और जा तेरी वीडियो को नहीं बना लगा मैं ਖਾਲੀ ਕਰ ਰੱਖੀ ਵੀ ਰੱਖੀ ਦਾ ਉੱਤੇ ਚੁੱਕ ਮੜਾ ਯਾਰ ਡੰਡਾ ਚੁੱਕਾ ਕਰਨਾ ਹੋਗਾ ਤੂੰ ਚੀਜ਼ਾਂ ਹੁੰਦੀ ਥੱਲੇ ਥੱਲੇ ਕਰੋ ਥੱਲੇ ਕਰ ਥੱਲੇ ਕਰ ਤਾਂ ਇਹ ਟੱਕਰ ਖਿੱਚਦਾ कैमरामैन की टीचर चलता है। मिस्त्री साहब ਬੰਦ ਕਰਨਾ ਪਏਗਾ बाहर बंद कर दे तो बिच बोलना ही है। ਫੜੀ ਗਰਮ ਨਹੀਂ ਆ ਦੇਖੀ ਮੜਾ ਦੇ ਕੱਟੀ इधर कर दे ਚੜਦੀ ਸੀ ना मेरे ठंडा सुभा ਇਹ ਕਿੱਥੇ ਚੜਦੀ ਸੀ ਨਹੀਂ ਹੁੰਦਾ ਕਰਮ ਯਾਰ ਤੇ ਵੀਰੇ ਦੂਜੇ ਲੋਹ 'ਚ ਚਲਾਇਆ ਸੀ ਤੇ
ਤੇ ਇੰਨਾ ਕੁ ਗਰਮ ਹੋਇਆ ਇਹ, ਦੇਖ ਲਓ ਤੁਸੀਂ, ਜ਼ੋਰ ਫੁੱਲ ਲਵਾਇਆ। ਤੇਲ ਵੇਖੀ ਕਿੰਨਾ, ਟਾਈਮ ਵੇਖੀ ਕਿੰਨਾ ਆਇਆ, ਟਾਈਮ ਵੇਖੀ 6 ਵਜ ਗਏ ਪੂਰੇ 6। ਆਪਾਂ ਪੌਣੇ ਕੁ ਚਲਾਇਆ ਸੀ ਨਾ, 45 ਹੋਏ ਸਨ, 5:45, ਪੂਰੇ 6 ਨੇ ਹੁਣ 15 ਮਿੰਟ ਚੱਲੇ ਆ ਹੈ ਨਾ। ਇਹ ਪੌਣੇ ਲੀਟਰ ਦੀ ਟੈਂਕੀ, ਇਹ 85 ਰੁਪਏ ਦਾ ਡੀਜ਼ਲ ਪੈਂਦਾ, ਤੁਸੀਂ ਵੇਚ ਲਿਓ 85 ਰੁਪਏ ਦਾ ਕਿੰਨਾ ਕੁ ਹੁੰਦਾ। ਉਹਨਾਂ ਨੇ ਇਹ ਫੋਨ ਲਿਆ ਇਹ 80 ਤੋਂ ਥੋੜੀ ਜਿਹੀ ਈਜ਼ੀ ਹੋ ਗਈ ਟੈਂਕੀ ਇਹ। ਲਿਆ ਹੋਰ ਲਿਆ, ਤੇਲ ਭਰ ਕੇ ਫਿਰ ਦੁਬਾਰਾ ਚਲਾਵਾਂਗੇ ਟਾਈਮ ਵੇਖ ਕੇ। ਲਿਆ ਬੋਤਲ ਇਹਨੇ ਅੱਧਾ ਲੀਟਰ ਤੇਲ ਖਾਧਾ ਹੋਣਾ ਮੇਰੇ ਹਿਸਾਬ ਨਾਲ 15 ਮਿੰਟਾਂ ਦਾ, 15 ਮਿੰਟਾਂ ਦਾ ਬਾਈ 2 ਲੀਟਰ ਖਾਏਗਾ ਤੇਲ ਫਿਰ ਘੰਟੇ ਦਾ, ਇਹ ਘੰਟੇ ਦਾ 2 ਲੀਟਰ ਤੇਲ ਖਾਏਗਾ। ਤੇ ਅਜੇ ਨਾ ਇਹ ਸਾਡਾ ਡੰਡਾ ਸਹੀ ਨਹੀਂ ਹੈਗਾ, ਥੋੜਾ ਡੰਡੇ ਦਾ ਫਰਕ ਰਹਿ ਗਿਆ। ਅਗਲੀ ਵਾਰੀ ਥੋੜਾ ਵਧੀਆ ਡੰਡਾ ਲੰਬਾ ਲੈ ਕੇ ਆਵਾਂਗੇ। ਇਹ ਨਾ ਕੰਟਰੋਲ ਨਹੀਂ ਸਹੀ ਕਰਦੀ ਵੀ ਲਿਫਟ, ਉਹਦੇ ਕਰਕੇ ਤੰਗ ਕਰਦਾ ਇਹ। ਤੇ ਅਗਲੀ ਵਾਰੀ ਜਦੋਂ ਇਹ ਚਲਾਇਆ ਫਿਰ ਡੰਡਾ ਡੁੰਡਾ ਸਹੀ ਕਰਕੇ ਫਿਰ ਚਲਾਵਾਂਗੇ। ਆ ਪਾ ਤੇਲ ਇਹਦੇ ਚੱਲਿਆ ਗੋਪੀ, ਪਾਓ ਤੇਲ ਪਾਓ। ਭਰਤੀ ਫੁੱਲ ਚੰਗਾ। ਦੋ ਲਾ ਇਹ ਫੁੱਲ ਭਰਤੀ ਹੈ। ਟਾਈਮ ਵੇਖ ਕਿੰਨਾ ਆ ਹੁਣ ਤੇ ਪੂਰਾ 6 ਵੇਖੀ, 1-2 ਮਿੰਟ ਅੱਗੇ 6-2 ਆ 6-2 ਤੇ ਚਲਾਵਾਂਗੇ ਜੀ ਸ਼ਾਮ ਦਾ ਟਾਈਮ। ਬਾਕੀ ਸਹੀ ਹੈ, ਚਲਾਈ ਕਰੀ ਮੈਨੂੰ ਤਾਂ ਘੈਂਟ ਲੱਗੀ ਪੂਰੀ, ਜ਼ੋਰ ਜੂ ਦਾ ਬਹੁਤ ਲਾਉਂਦਾ। ਇੰਜਨ ਵੀ ਸਹੀ ਹੈ, ਗਰਮ ਵੀ ਨਹੀਂ ਹੋਇਆ ਬਿਲਕੁਲ ਵੀ, ਓਕੇ ਹੈ। ਹਾਂ ਲੈ ਜਾ ਮੀਟਰ ਇੱਥੇ ਸਾਈਡ 'ਤੇ ਰੱਖ ਲਓ, ਫਿਰ ਚੈੱਕ ਕਰਨਾ ਪੈ ਜੇ ਕਰ ਲਾਂਗੇ। ਹਾਲ ਆਪਾਂ ਇਹਦੇ ਵਜਨ ਵਾਲੇ ਨੇ ਜ਼ਿਆਦਾ ਵੀ ਥੋੜ੍ਹਾ ਜਿਹਾ ਵਜਨ ਇਹਨਾਂ ਦਾ, ਕਿਉਂ ਉਹਦੇ ਸਰੀਰ ਦੇ ਹਿਸਾਬ ਨਾਲ ਅੱਗੇ ਵਜਨ ਨਹੀਂ ਨਾ ਹੈਗਾ ਟਰੈਕਟਰ ਦੇ ਬਿਲਕੁਲ ਵੀ, ਉਹਦੇ ਹਿਸਾਬ ਨਾਲ ਚੁੱਕਿਆ ਜਾਂਦਾ ਜਦੋਂ ਆਪਾਂ ਲਿਫਟ ਚੁੱਕਦੇ ਹਾਂ ਕੁਛ। ਤੇ ਇਹ ਖੋਲ੍ਹੇ ਨੇ ਆਪਾਂ ਇੱਕ ਸਾਈਡਾਂ ਤੋਂ, ਤੇ ਤੁਸੀਂ ਲਾ ਲਓ ਹਿਸਾਬ 4 ਪਿੱਛੇ ਰਹਿ ਗਏ ਤੇ 5 ਅੱਗੇ ਨੇ, ਮੈਨੂੰ ਲੱਗਦਾ 5 ਹੀ ਨੇ, ਹਾਂ 9 ਫਾਲੇ ਰਹਿ ਗਏ ਇਹ ਜੀ। ਲੈ ਕਰਨ ਫੜ, ਚਲਾਏਗਾ ਕਿ ਮੈਂ ਚਲਾਵਾਂ? ਪਹਿਲੇ 'ਚ ਦੇ ਕੇ ਵੇਖ ਕਿਹੜੇ, ਪਹਿਲੇ ਲੋਹ 'ਚ, ਹਾਂ ਜਾਂ ਪਹਿਲੇ 'ਚ ਖਿੱਚੇਗਾ ਜਾਂ ਦੂਜੇ 'ਚ ਖਿੱਚੇਗਾ, ਹੋਰ 'ਚ ਨਹੀਂ ਖਿੱਚਦਾ ਕਿਸੇ 'ਚ, ਕਿਉਂ ਇੰਜਣ ਦੇ ਚੱਕਰ ਜ਼ਿਆਦੇ ਨੇ ਇਹਦੇ ਜੀ, ਇਹਦੇ ਕਰਕੇ ਫਿਰ ਛੋਟੇ ਗੇਅਰ 'ਚ ਹੀ ਥੱਲੇ ਜਾਣ ਦੇ ਨੂੰ ਤੇ ਇੱਥੇ ਕੰਮ ਕਰਦਾ ਇਹ, ਇੱਥੇ ਬਸ ਇੱਥੋਂ ਮਾੜਾ ਜਿਹਾ ਐ ਬਸ, ਠੀਕ ਹੈ। ਉੱਪਰ ਨੀਚੇ ਜੇ ਉੱਪਰ ਚੁੱਕਦੇ ਆ ਫਿਰ ਚੁੱਕ ਦੇਗਾ, ਹਾਂ ਇੱਥੇ ਹਾਂ। ਪਰ ਰੇਸ ਜ਼ਿਆਦਾ ਨਾ ਕਰੀ, ਅੱਗੇ ਵਜਨ ਨਹੀਂ ਹੈ ਬਿਲਕੁਲ ਵੀ ਨਹੀਂ, ਅਗਰ ਅੱਗੇ ਚੁੱਕਿਆ ਜਾਂਦਾ ਇਹ ਤੋਂ ਜ਼ਿਆਦੀ ਰੇਸ ਨਾ ਦੇ, ਰੇਸ ਘੱਟ ਰੱਖ। ਕਿਆ ਸੀ ਸੁੱਕਾ ਵਾਣ ਜਿਹਾ, ਏਸ ਵੀ ਦਿੱਤੇ ਨੇ ਗੇੜੇ ਜਿੰਨੇ ਕਿਸੇ ਵੀ ਦਿੱਤੇ ਨੇ। ਇਹ ਵੀ ਇਹ ਬੰਦਿਆਂ ਨੇ ਖੱਡਾ ਇੱਥੇ JCB ਚੱਲਦੇ ਵੀ ਚੱਕਿਆ ਸੀ ਵਾਹਨ, ਤਾਂ ਕਰਕੇ ਇਹਨਾਂ ਨੂੰ ਮਿਲ ਗਿਆ ਆਪਾਂ ਨੂੰ ਵਾਹਣ ਵਾਸਤੇ। ਨਹੀਂ ਤੁਹਾਨੂੰ ਪਤਾ ਸਾਰੇ ਜੀਰੀਆਂ ਖੜੀਆਂ ਨੇ, ਹੁਣ ਜਗ੍ਹਾ ਨਹੀਂ ਹੈਗੀ ਕਿਤੇ ਵੀ। ਰੇਸ ਰੱਖ, ਮਾੜੀ ਜੀ ਰੇਸ ਕਰੀ, ਰੇਸ ਕਰ, ਰੇਸ ਆ ਹੋਰ ਦੇ, ਰੇਸ ਦੇ, ਰੇਸ ਹੋਰ ਦੇ। ਗੋਪੀ ਲੈ ਕਰਨਾ, ਮੈਂ ਹੀ ਚਲਾਨਾ, ਔਰ ਮੈਨੂੰ ਫੜਾ ਦੇ। हाँ हाँ